मेरे वालों तुहानू सब नू प्यारा भाई सत श्री अकाल ते मैं उम्मीद करदी हां तुसीं सारे घर ठीक ठाक होवोंगे। लो जी दिन दे वज चुके आ 12 ते आपां लंच तो फ्री होण तो बाद लगे हाँ जिहड़े घर दे मेन चादरां वगैरह सी बिस्तरियां तो ला के रखियां सी या कोई तखत तो तुहानूं पता ही कि घर च पेंट होण डिया जिद्दां मैं पिछली वीडियो च दिखाया सी पेटी नाल सारा समान कढ के बाहर रखिया होया रजाइयां तलाइयां जो भी चादरां खेस दरियां वगैरह सी ते कुछ ते सका सका के मैं अंदर रख लिया ते कुछ इन्हां नूं मैं पलट देनी आ ते नाले जिहड़े मेरे परदे सी इन्हां नूं मैं वॉश कर लिया ते हुण मैं तार ते पा दिंदी आ क्योंकि धुप्पा जी इन्नी ज़्यादा आ ना ते लगदा कि पता नहीं लगदा मई जून का मौसम जिद्दां नहीं हुंदा उद्दां दी इन्नी तेज़ तिखी धुप्प पैण डई बहुत ज़्यादा ते नाल दे नाल मैं कम भी नबेड़े जांदी अंदरां दा भी जिहड़ा जिहड़ा समान रखण रुखण वाला सी तुहानूं जिद्दां पिछली वीडियो च दिखाया सी कि साफ सफाई लगा होया करन ते कपड़े कुपड़े भी मैं नाले नाल धोई जांदी कि बहुत ज़्यादा इकट्ठे हो जाने फिर मच्छरदानियां धो के रखियां ते अपने पर्दे ते जां कोई चादर वगैरह जिद्दां बैड ते पातियां सी पुरानियां चादरां जदों पेंट पांट कीता ना फिर जो भी मिट्टी घट्टा डिग गया उन्हां ते वही मैं धोतियां पड़दे पुड़दे सारे मैं ख्या नाल नाल काम निबड़ जाए फिर जो आप अंदर समान रखांगे ना ते छेती सारा सैट हो जूगा। चलो जी एक बार मैं रजाइया तलाइयां पलट दिनी हाँ तो जड़ियाँ तलाइया के थोड़े शार से आते साफ ही फिर भी एक बार हम दिवाली भी आने वाली वैसे भी आप सब धोने ही करते जो भी चीज़ा होंदिया धोता कहीं रखते हैं हम पेंट भी कराया तो इस बहाने ना एक बार सारिया चीज़ा धो लें तो मैं तलाइया के शार भी ला लैनी हाँ तो इन्हों भी धो के पा देंगे। होर दसो तुहानू साडियां वीडियो कैवें दियां लगदियां जे तुहानू साडियां अदे वीडियो चंगीयां लगदियां तो प्लीज़ साडी वीडियो नू वध तो वध लाइक करिया करो शेयर करिया करो नाले कमेंट करके दस्सिया करो कि तुहानू कैवें दी लगदी वीडियो तो बैल दे बटन जरूर प्रेस कर लिया करो ताकि साडी आने वाली हर वीडियो की नोटिफिकेशन तुहानू टाइम नाल मिलती रहे। चलो जी ये भी मैं मशीन च पा दिनी हाँ तो उदा तुहानू लगा होया पता नहीं कि तारां तूरां ठीक करन वास्ते इन्हां दे पासे मैं पलटते मैं हाँ दू एक साइड तो इन्हां धुप्प लग गई तो हुण लाओ दूजी साइड तो ही चंगी तरह सुक जाण ना बस सार दे जिहड़ा मैक जिहा आउंदा बिस्तरियां चों निकल निकल जावे तो फिर अज रात नूं सारा जिद्दां काम निबड़ जूगा पेंटिंग वगैरह का पेंटरां का फिर अं 9-10 बजे इन्हां नूं बिस्तरे बुस्तरे रखांगे रात नूं ही काम कर लाँगे आ वेखो टाइम मिल गया तो फिर सवेर नूं तो आह वेखो कढ़ियां हुई चादरां आ जिद्दां कि आपां अगे कढ़दे हाँ चादरां तो हुण बैड थोड़े वड्डे हो गए तो बैड ते भी पूरियां आउंदियां ने ते कई सारी चादर मेरियां इदां ही केसमेंट दियां जिहड़ियां चादर होंदियां सी उहनां दे नाल कढ़ियां नहीं पाड़ के आउणा ते जे थोड़ा बहुत टाइम बचना तो चादरां कढ़णियां ते इक अद्धी चादर पहलों सीखी सी ही कढ़दे चाची ने सानूं दस्सिया साडी चाची नूं हर तरीके की कढ़ाई आउंदी हुंदी सिंधी कढ़ाई की पोले तोपे की पट की रीलां की जिहड़ी कढ़ाई करदी उह भी ते जिद्दां अपने केसमेंट ते कढ़दे हुंदे सी उन दे या कोई सूती धागे ना जिद्दां भी ते चाची उहनां दी चादरां हुंदियां सी तां उहनां तों वेख वेख के फिर असीं सिख्या सिखण नूं ते एवें थोड़े जिहे टाइम एक अद्धा दिन वी नहीं लग्गिया एक अद्धे घंटे च बंदा सिख लैंदा बस थोड़ा जिहा दिमाग की गल हुंदी आ फिर सिख सा के असीं कढ़ियां ते हुण जिद्दां कि इहदा जमाना ही चले गया वा ਵਛਾਉਂਦੇ ਤੇ ਆ ਬੈੱਡ 'ਤੇ ਛੋਟੀਆਂ ਪੈ ਜਾਂਦੀਆਂ ਉਦੋਂ ਸਿਰਾਣੇ ਸਿਰਾਣੇ ਵੀ ਨਹੀਂ ਇੰਨੇ ਨਾਲ ਦੇ ਕੱਢਦੇ ਹੁੰਦੇ ਹੁਣ ਤਾਂ ਆਪਾਂ ਸੋਚਦੇ ਕਿ ਬੈੱਡ ਦੀ ਚਾਦਰ ਦੇ ਨਾਲ ਦੇ ਸਿਰਾਣੇ ਨਾ ਹੁਣ ਤਾਂ ਚੰਗਾ ਹੀ ਨਹੀਂ ਲੱਗਦਾ ਫਿਰ ਪੇਟੀ ਪੂਟੀ 'ਚ ਪਈਆਂ ਜਦੋਂ ਕਿਤੇ ਕੋਈ ਇੱਦਾਂ ਪੁਰਾਣਾ ਪੁਰਾਣਾ ਆ ਜਾਏ ਤਾਂ ਬਿਸਤਰਿਆਂ ਦੇ ਵਿਛਾਉਣ ਨੂੰ ਮੈਂ ਕੱਢ ਲੈਂਦੀ ਹੁੰਦੀ ਇੱਕ ਦੋ ਵਾਰ ਵਿਛਾਈਆਂ ਵੀ ਆ ਫਿਰ ਵੀ ਧੋ ਧਾ ਕੇ ਰੱਖ ਦਿੱਤੀਆਂ ਅਤੇ ਕੁਛ ਮੇਰੇ ਖੇਸ ਇੱਦਾਂ ਹੀ ਪਏ ਇਹਨਾਂ ਦਾ ਡੋਰੇ ਵੀ ਨਹੀਂ ਵੱਟੇ ਅੱਗੇ ਮੇਰੀ ਦਾਦੀ ਆਉਂਦੀ ਹੁੰਦੀ ਨਾ ਮੇਰੀ ਦਾਦੀ ਐਕਸਪਾਇਰ ਹੋ ਗਏ ਅਤੇ ਮੇਰਾ ਘਰ ਇੱਥੇ ਰਾਮਪੁਰ ਵੱਲ ਬੜੀ ਦੂਰ ਪੈਂਦਾ ਸੀ ਨਾ ਅਤੇ ਸਾਡੀ ਸੱਸ ਵੀ ਐਕਸਪਾਇਰ ਹੋ ਗਈ ਸੀ ਅਤੇ ਫਿਰ ਮੇਰੀ ਦਾਦੀ ਨੇ ਆ ਜਾਣਾ ਕਦੀ ਕਦੀ 20 ਕੁ ਦਿਨਾਂ ਬਾਅਦ ਹੀ ਕਹਿੰਦਾ ਜੀ ਨਹੀਂ ਲੱਗਦਾ ਅਤੇ ਚੱਲ ਬਬਲੀ ਕੋ ਚੱਲਦੇ ਹਾਂ ਅਤੇ ਜਿਹੜੇ ਛੋਟੇ ਛੋਟੇ ਘਰ ਦੇ ਕੰਮ ਹੋਣੇ ਨਾ ਮੇਰੀ ਦਾਦੀ ਨੇ ਕਰਦੇ ਰਹਿਣਾ ਜੇ ਕਿਸੇ ਤਲਾਈ ਦਾ ਛਾੜ ਘਸ ਜਾਣਾ ਤਾਂ ਉਹਨੂੰ ਦੂਜੇ ਬੰਨੇ ਸੀਂ ਕੇ ਅਤੇ ਸੈੱਟ ਕਰਕੇ ਅਤੇ ਬਿਲਕੁਲ ਗਲੇ ਛਾੜ ਨੂੰ ਵੀ ਸਾਡੀ ਦਾਦੀ 4-5 ਮਹੀਨੇ ਹੋਰ ਇੱਦਾਂ ਦਾ ਸੈੱਟ ਕਰ ਦਿੰਦੀ ਸੀ ਕਿ ਹੋਰ 4-5 ਮਹੀਨੇ ਚੱਲ ਜਾਂਦਾ ਸੀ ਝੋਲੇ ਸੀਂ ਦੇਣੇ ਮੇਰੀ ਦਾਦੀ ਨੇ ਛੋਟੇ ਛੋਟੇ ਕੰਮ ਲੱਗੀ ਰਹਿਣਾ ਕਰਨ ਪੜੇ ਮੇਰੇ ਨਾਲ ਕੰਮ ਕਰਾਇਆ ਅਤੇ ਬੜਾ ਹੀ ਮੈਨੂੰ ਆਪਣੀ ਦਾਦੀ ਦਾ ਸਹਾਰਾ ਦਾਦੀ ਮੇਰੇ ਨਾਲ ਮੇਰੇ ਇੰਨਾ ਪਿਆਰ ਕਰਦੀ ਹੁੰਦੀ ਅੱਜ ਵੀ ਮੈਂ ਤਾਂ ਦਾਦੀ ਨੂੰ ਚੇਤੇ ਕਰਕੇ ਰੋ ਲੈਂਦੀ ਬਹੁਤ ਜ਼ਿਆਦਾ ਮੇਰੀ ਦਾਦੀ ਨੇ ਮੇਰਾ ਕੀਤਾ ਜਿੰਨਾ ਕੀਤਾ ਨਾ ਮੈਂ ਤਾਂ ਸਾਰੀ ਜ਼ਿੰਦਗੀ ਨਹੀਂ ਗੁਣ ਭੁਲਾ ਸਕਦੀ ਕਿਸੇ ਕੋ ਨਹੀਂ ਜਾਂਦੀ ਹੁੰਦੀ ਪੋਤਰੀ ਕੋ ਅਤੇ ਮੇਰੇ ਕੋ ਜਦ ਬੀਬੀ ਨੇ ਭੱਜੀ ਆਉਣਾ ਮੈਂ ਵੀ ਕਈ ਇਕੱਲੀ ਹੁੰਦੀ ਹਾਂ ਸੱਸ ਮੇਰੀ ਐਕਸਪਾਇਰ ਹੋ ਗਈ ਅਤੇ ਫਿਰ ਮੇਰੇ ਕੋ ਆ ਜਾਣਾ ਲਓ ਜੀ ਮੈਂ ਬਿਸਤਰੇ ਕੁਛ ਤਾਂ ਸੁਕਾ ਕੇ ਰੱਖ ਲਿਆ ਅਤੇ ਹੁਣ ਰਾਤ ਦੇ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਕਿ ਰਾਤ
ਨੂੰ ਅਸੀਂ ਬਿਸਤਰੇ ਬੁਸਤਰੇ ਰੱਖਾਂਗੇ। ਇੱਧਰ ਭਾਂਡੇ ਭੁੰਡੇ ਵੀ ਧੋ ਕੇ ਰੱਖੇ ਹੋਏ ਆ ਸਾਰੇ ਮੈਂ, ਕਿਉਂਕਿ ਕਿਚਨ ਵਿੱਚ ਜਿੱਦਾਂ ਹੁਣ ਤੁਹਾਨੂੰ ਪਿੱਛੇ ਦਿਖਾਇਆ ਸੀ ਵੀਡੀਓ ਵਿੱਚ ਹੀ ਸਾਰਾ ਸਮਾਨ ਸਮੂਨ ਫੈਲਿਆ ਹੋਇਆ ਅਤੇ ਬਿਸਤਰੇ ਸੁਕਾ ਸੁਕਾ ਕੇ ਤੁਹਾਨੂੰ ਦੇਖੋ ਕਿੰਨੇ ਵਧੀਆ ਸੈੱਟ ਕਰਕੇ ਰੱਖੇ, ਤਲਾਈਆਂ ਰਜਾਈਆਂ ਅਲੱਗ ਰੱਖ ਦਿੱਤੀਆਂ ਅਤੇ ਇੱਦਾਂ ਹੀ ਸਮਾਨ ਸੈੱਟ ਕਰਾਂਗੇ। ਤੈਅ ਲਾ ਬੇਟੇ ਇਹਦੀ ਚਾਦਰਾਂ ਸਾਰੇ ਨੂੰ ਤੈਅ ਲਾ ਦੇ ਸੁੱਕ ਤੇ ਗਏ ਵਧੀਆ ਕਰਕੇ, ਤੁਹਾਨੂੰ ਜਿਹੜੇ ਆਸਾਨੀ ਦੇ ਨਾਲ ਕੱਪੜੇ ਮਿਲ ਜਾਣ ਨਾ ਥੋੜ੍ਹੇ ਥੋੜ੍ਹਾ ਮਹੀਨੇ ਬਾਅਦ ਜ਼ਰੂਰਤ ਵੀ ਪੈ ਗਈ ਤਾਂ ਸਾਰੇ ਉੱਤੇ ਵਧੀਆ ਕਰਕੇ ਤੈਅ ਲਾ ਲਾ ਕੇ ਰੱਖੀ ਜਾ। ਹਾਂ ਮੇਰਾ ਸ਼ੋਲ ਪਤਲਾ ਵਾਲਾ ਇਹਨੂੰ ਬਾਹਰ ਨੂੰ ਉੱਤੇ ਰੱਖੀ ਕਿਉਂਕਿ ਫਿਰ ਜ਼ਰੂਰਤ ਪਊਗੀ ਤਾਂ ਉੱਤੋਂ ਹੀ ਕੱਢ ਲਾਂਗੇ। ਹਾਂ ਹਾਂ ਉੱਤੇ ਰੱਖ ਦੇ ਕੋਟੇ ਮੁੱਕੇ ਸਭ ਸੈੱਟ ਕਰਕੇ ਰੱਖੀ ਵੀ ਜਿਹੜਾ ਲੱਭ ਜਾਵੇ ਸਮਾਨ। ਆ ਤੈਅ ਲਾ ਲਾ ਕੱਢੀ ਹੋਈ ਚਾਦਰ ਦੀ, ਕੰਬਲ ਨਾ ਰਜਾਈਆਂ ਦੋ ਤੇ ਉੱਤੇ ਰੱਖ ਦੇ, ਜੇ ਜ਼ਰੂਰਤ ਪਊਗੀ ਨਾ ਫਿਰ ਉਦੋਂ ਤਾਂ ਕੱਢ ਲਾਂਗੇ ਛੇਤੀ ਛੇਤੀ। ਨਾ ਹਜੇ ਤਾਂ ਕੰਬਲ ਦੋ ਹੈਗੇ ਬਾਹਰ, ਹਜੇ ਕਿਹੜੀ ਲੋੜ ਪੈਂਦੀ ਹੈ। ਤੈਅ ਲਾਈ ਜਾ ਬੇਟਾ, ਤੈਅ ਨਾ ਖੁੱਲੇ, ਜੇ ਡੈਡੀ ਦੇ ਇਨਰ ਹੁੰਦੇ ਨੇ ਸਿਆਲ ਚ ਪਾਉਣ ਵਾਲੇ ਉਹ ਲੱਭਣੇ ਮੁਸ਼ਕਲ ਹੋ ਜਾਣੇ, ਇੱਕ ਸਾਈਡ ਤੇ ਲਾਉਂਦੇ ਇਹਨਾਂ ਨੂੰ ਸਾਰਿਆਂ ਨੂੰ। ਆਹ ਹੈਗੇ ਤੇ ਆ, ਬਾਅਦ ਚ ਮੰਨੂ ਦੇ ਵੀ ਇੱਥੇ ਇਨਰ ਪਾਏ ਉਹਨੇ ਵੀ, ਆਹੋ ਇਹਨਾਂ ਵਿੱਚ ਸੁੱਟ ਸਰਾਣਾ ਵਿੱਚ ਸੁੱਟ ਸਰਾਣੇ ਤੇ ਛਾੜ ਚੜਨ ਵਾਲੇ ਦੇ ਧੋਤੇ ਧੋਤੇ ਛਾੜ ਆ ਵੀ ਰੱਖ ਦੇ ਡੈਡੀ ਦੀ ਜੈਡ ਸਹੀ ਤੈਅ ਲਾਵੇ ਤੇ ਵੱਟ ਪੈ ਜਾਣੇ ਇਹਨੂੰ ਨਾ ਕਰਕੇ। ਆ ਤੜਾਈਆਂ ਦੇ ਛਾੜ ਧੋਤੇ, ਇਹਨਾਂ ਦੇ ਛਾੜ ਚੜਾ ਲਾਂਗੇ। ਕੁਝ ਦੂਸਰੇ ਰੂਮ ਵਿੱਚ ਵੀ ਸਾਰਾ ਸਮਾਨ ਜੇ ਇੱਧਰ ਉੱਧਰ ਖਿਲ ਰਿਹਾ ਪਿਆ ਆ, ਬਸ ਥੋੜ੍ਹੀ ਬਹੁਤ ਸਫਾਈ ਕਰਕੇ ਨਾ ਅਸੀਂ ਬੈੱਡ ਵਗੈਰਾ ਸੈੱਟ ਕਰਤਾ, ਉੱਧਰ ਪੇਟੀ ਸੈੱਟ ਹੋਣ ਲਈ ਤੁਹਾਨੂੰ ਕਰਨ ਲਿਆ ਆ ਅਤੇ ਰਾਤ ਦੇ ਆ 10:30 ਵਜੇ ਦਾ ਟਾਈਮ ਹੋ ਗਿਆ। ਕੁਛ ਅਸੀਂ ਤੁਹਾਡੇ ਨਾਲ ਦੁਪਹਿਰ ਦੀ ਵੀਡੀਓ ਸ਼ੇਅਰ ਕੀਤੀ ਸੀ, ਕੁਛ ਰਾਤ ਦੀ, ਅਤੇ ਆਹ ਵੇਖ ਸਕਦੇ ਤੁਸੀਂ ਆਹ ਉੱਤੋਂ ਅਗਲੇ ਦਿਨ ਦੀ ਵੀਡੀਓ, ਤੁਹਾਨੂੰ ਬਰਾਂਡੇ 'ਚ ਜਿਹੜਾ ਕਲਰ ਹੋ ਗਿਆ ਨਾ ਤਿੰਨਾਂ ਥੱਲੇ ਅਤੇ ਉਹਦੇ ਸਾਫ਼ ਸਫਾਈ ਲੱਗਾ ਹੋਇਆ ਕਾਰਨ ਨਾਲ ਨੀਸ਼ੂ ਨੂੰ ਸੱਦਿਆ, ਸਾਰਾ ਖੁਰਚ ਖੁਰਚ ਕੇ ਰੰਗ ਲਾ ਲਾ ਕੇ ਪੇਟੀ ਦੇ ਕੱਪੜੇ ਵੀ ਪਹਿਲਾਂ ਰੱਖੇ ਆ, ਫਿਰ ਥੋੜ੍ਹਾ ਪਰਲਾ ਅੰਦਰ ਸੈੱਟ ਕੀਤਾ, ਹੁਣ ਆ ਬਰਾਂਡਾ ਸੈੱਟ ਕਰੂਗਾ ਅਤੇ ਸਾਰਾ ਧੋ ਧੋ ਕੇ ਅਸੀਂ ਤਿਆਰ ਕਰ ਲਾਂਗੇ। ਜਦੋਂ ਪੂਰਾ ਸਾਡਾ ਸੈੱਟ ਹੋ ਜਾਊਗਾ ਨਾ ਫਿਰ ਤੁਹਾਡੇ ਨਾਲ ਇੱਕ ਵੀਡੀਓ ਅਸੀਂ ਹੋਰ ਸ਼ੇਅਰ ਕਰਾਂਗੇ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।